ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ। ਤੇ ਇਹ ਹੈਗਾ ਜੀ ਆਪਣਾ ਦੀਵਾਲੀ ਦਾ ਸੈਲੀਬ੍ਰੇਸ਼ਨ ਦਾ ਸੈਕਿੰਡ ਪਾਰਟ ਵੀਡੀਓ ਦਾ। ਚਲੋ ਜੀ ਆਪਾਂ ਦੀਵੇ ਰੈਡੀ ਕਰ ਲਏ ਤੇ ਹੁਣ ਆਪਾਂ ਚੱਲਦੇ ਹਾਂ ਜੀ ਕੋਠੇ ਤੇ, ਉੱਥੇ ਜਾ ਕੇ ਦੀਵੇ ਲਗਾਉਣੇ ਆ ਤੇ ਨਾਲੇ ਬਹੁਤ ਜ਼ਿਆਦਾ ਇੰਜੋਏ ਕਰਦੇ ਹਾਂ। हरफ पढ़ा के ला रख देना। ला तो मैं आप ही दूंगा। ਹੱਸਬਾਜੀ ਨਾ ਤੇ ਸਿਰ ਚਾ ਕੇ ਵੱਜੇ। नहीं हसबाजी का की आना ਹੋਰ ਤਾਂ ਮੈਨੂੰ ਕਰਦਾ ਡਰ ਨਹੀਂ। हरफ राउंड चलाई जाना है ना। ਹਰਫ ਨੇ ਪਹਿਲੇ ਇੰਤਜ਼ਾਮ ਕਰ ਲਿਆ ਉਹਦਾ ਪਟਾਕਿਆਂ ਦਾ, ਕਹਿੰਦਾ ਉਹ ਜ਼ਿਆਦਾ ਡਰ ਲੱਗਦਾ ਮੇਰੇ ਵਾਲੇ ਦਾ। ਹਨਾ ਹਰਫ? ਅੱਧੇ ਰਹਿ ਗਏ ਹਜੇ ਨਾ ਬੱਤੀਆਂ ਤੇ। ਲਓ ਜੀ ਇੱਧਰ ਮੈਂ ਦੀਵੇ ਆ ਜਿਹੜੇ ਸਾਰੇ ਜਲਾ ਕੇ ਰੱਖਤੇ ਸੀ ਤੇ ਹਰਫ ਦੇ ਪਾਪਾ ਹੀ ਦੀਵੇ ਲਗਾਉਂਦੇ ਹੁੰਦੇ ਆ ਇਸ ਤਰ੍ਹਾਂ ਕੋਠੇ ਤੇ ਮੈਨੂੰ ਕਹਿੰਦੇ ਮੈਂ ਆਪਦੇ ਹਿਸਾਬ ਨਾਲ ਡਿਜ਼ਾਈਨ ਬਣਾ ਕੇ ਰੱਖੂੰ। ਸੋ ਇਹਨਾਂ ਨੂੰ ਬਹੁਤ ਸ਼ੌਂਕ ਹੈ ਇਸ ਤਰ੍ਹਾਂ ਵੀ ਸਾਰੇ ਘਰ ਦੇ ਆਲੇ ਦੁਆਲੇ ਅਸੀਂ ਦੀਵੇ ਰੱਖੀਏ। ਮੈਨੂੰ ਕਹਿ ਦਿੰਦੇ ਤੂੰ ਬਾਹਲੇ ਜ਼ਿਆਦਾ ਦੂਰ ਦੂਰ ਦੀਵੇ ਰੱਖ ਦਿੰਦੀ ਆ ਤੇ ਵਧੀਆ ਡਿਜ਼ਾਈਨ ਬਣਾ ਕੇ ਨਹੀਂ ਰੱਖਦੀ। ਤੇ ਮੈਨੂੰ ਕਹਿੰਦੇ ਵੀ ਮੈਂ ਹੀ ਲਗਾऊँ ਤੇ ਤੂੰ ਮੇਰੀ ਵੀਡੀਓ ਬਣਾ ਲਾ ਜੇ ਬਣਾਉਣੀ ਹੈ। ਤੇ ਪਰ ਦੀਵੇ ਤਾਂ ਮੈਂ ਇਸ ਤਰ੍ਹਾਂ ਲਗਾ ਕੇ ਰੱਖੂੰ। ਸੋ ਇਹ ਲਗਾ ਕੇ ਰੱਖੀ ਜਾਂਦੇ ਸੀ ਤੇ ਬਾਅਦ ਵਿੱਚ ਮੈਨੂੰ ਕਹਿਣ ਵੀ ਲੱਗ ਗਏ ਜਿੱਥੇ ਮੈਂ ਰੱਖਿਆ ਨਹੀਂ ਸੀ, ਨਹੀਂ ਇੱਥੇ ਨਹੀਂ ਰੱਖਿਆ, ਉੱਥੇ ਇੱਕ ਦੀਵਾ ਹੋਰ ਰੱਖ ਗਿਆ ਤੇ ਆ ਤੇਲ ਡੁੱਲ ਗਿਆ ਸੀ ਜੀ ਦੀਵੇ ਦੇ ਵਿੱਚੋਂ ਇੱਕ। ਤੇ ਚਲੋ ਜੀ ਆਪਾਂ ਫਿਰ ਦੀਵਾਲੀ ਸੈਲੀਬ੍ਰੇਟ ਕਰਦੇ ਅੱਗੇ ਜਾ ਕੇ ਗੱਲਾਂ ਬਾਤਾਂ ਵੀ ਕਰਦੇ ਹਾਂ। ਤੇ ਬਾਕੀ ਤੁਸੀਂ ਪੂਰੀ ਵੀਡੀਓ ਨੂੰ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ ਪੂਰੀ ਵੀਡੀਓ ਦੇਖ ਕੇ। ਜੇਕਰ ਬਲੌਗ ਚੰਗਾ ਲੱਗਿਆ ਤਾਂ ਪਲੀਜ਼ ਬਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ ਹੁਣ ਮੈਂ ਚਲਾਉਂਦੀ ਸੀ ਇੱਥੇ ਅਨਾਰ। ਮੈਨੂੰ ਇਹ ਡਰ ਲੱਗਦਾ ਸੀ ਇਹ ਮੈਨੂੰ ਐਂ ਨਾ ਕਹਿ ਦੇਣ ਵੀ ਪਟਾਕੇ ਚਲਾ, ਤੇ ਪਰ ਮੈਂ ਅਨਾਰ ਚਲਾਉਂਦੀ ਸੀ ਕਿਉਂਕਿ ਮੈਨੂੰ ਪਟਾਕੇ ਤੋਂ ਬਹੁਤ ਜ਼ਿਆਦਾ ਡਰ ਲੱਗਦਾ। ਤੇ ਮੈਂ ਇਹਨਾਂ ਨੂੰ ਕਹੀ ਜਾਂਦੀ ਸੀ ਵੀ ਮੈਂ ਭੱਜ ਲੂੰਗੀ ਬਸ ਅੱਗ ਲਗਾ ਕੇ, ਤੇ ਮੈਂ ਰੁਕਣਾ ਨਹੀਂ। ਤੇ ਤੁਸੀਂ ਆਪ ਹੀ ਦੇਖ ਲਓ। ਤੈਨੂੰ ਪਤਾ ਨਹੀਂ ਲੱਗਦਾ ਯਾਰ ਕਿਆ ਜੇ ਤੈਨੂੰ ਆਈਆਂ ਕੁਕੀ ਤੇ ਫਿਰ ਆਪ ਕੀ ਤਾਂ ਮੇਰੇ ਬੰਨੀ ਕੁਕਦੀ ਕਿ ਦੋਨੇ ਇੱਧਰ ਨੂੰ ਛੱਡ ਦਿਓ। ਮੈਂ ਬਾਹਰ ਜਾ ਪਹਿਲੇ ਨੇੜੇ ਕਰ ਲਾ ਲਾ गो आ गए एक मिनट मम्मा किधर में जाओगी? ਤੇ ਲਓ ਜੀ ਉੱਪਰ ਤੁਸੀਂ ਦੇਖ ਹੀ ਲਿਆ ਆਪਾਂ ਇੰਜੋਏ ਕਰ ਰਹੇ। ਤੇ ਵੈਸੇ ਮੈਨੂੰ ਪਟਾਕਿਆਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੈ, ਪਰ ਅੱਜ ਵੀ ਵੀਡੀਓ ਜਿਵੇਂ ਬਣੀ ਗਈ ਆ ਉਵੇਂ ਬਣਾਈ ਗਈ, ਪਰ ਮੈਨੂੰ ਡਰ ਵੀ ਲੱਗਦਾ ਸੀਗਾ। ਤੇ ਹੁਣ ਮੈਂ ਆਪਣੇ ਪਾਪਾ ਨੂੰ ਕਹਿੰਦਾ ਵੀ ਜੋ ਵੀ ਤੁਸੀਂ ਪਟਾਕੇ ਚਲਾਉਣੇ ਉੱਧਰਲੇ ਘਰੇ ਜਾ ਕੇ ਚਲਾ ਲਓ ਤੇ ਮੈਂ ਕੰਮ ਤਾਂ ਦੁੱਧ ਬਾਅਦ ਸਾਂਭਣਾ ਤੇ ਤੁਸੀਂ ਉੱਧਰ ਜਾ ਕੇ ਚਲਾਓ। ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਤੇ ਮੈਨੂੰ ਬਹੁਤ ਡਰ ਲੱਗੀ ਜਾਂਦੀ, ਮੈਂ ਕੰਨਾਂ 'ਚ ਦੇਣਗਾ ਉਂਗਲਾਂ। ਮੈਂ ਪਟਾਕੇ ਤੋਂ ਬਹੁਤ ਜ਼ਿਆਦਾ ਡਰਦੀ ਹੁੰਦੀ ਸੀ, ਫਿਰ ਮੈਂ ਹੌਲੀ ਹੌਲੀ ਡਰਨਾ ਹਟ ਗਈ ਪਟਾਕਿਆਂ ਤੋਂ। ਇੱਕ ਵਾਰੀ ਕੀ ਹੋਇਆ, ਮੈਂ ਅਨਾਰ ਹੁੰਦਾ ਜਿਹੜਾ ਉਹ ਆਪਣੇ ਮਤਲਬ ਉਹ ਹੱਥ 'ਚ ਲੈ ਕੇ ਨਾ ਅਨਾਰ ਨੂੰ ਤੇ ਮੈਂ ਚਲਾਈ ਜਾਂਦੀ ਸੀ। ਮੈਂ ਸੁੱਤੇ ਸੋਈ, ਮੈਂ ਕਿਹਾ ਵੀ ਇਹਦਾ ਕਿਹੜਾ ਪਟਾਕਾ ਪੈਂਦਾ ਹੈ ਨਾ, ਵੀ ਇਹਦੇ ਤੋਂ ਫੁੱਲ ਝੜ ਗਈ
ਸੋਹਣੀਆਂ ਨਿਕਲਣਗੀਆਂ। ਤੇ ਮੈਂ ਲਾਈ ਬੈਠੀ ਮਤਲਬ ਦੀਵਾ ਲਗਾ ਕੇ, ਤੇ ਜਦੋਂ ਮੈਂ ਲਾਈ ਫਿਰ ਮੌਜਾਂ ਨਾਲ ਪੂਰਾ ਐ ਵੀ ਜਿਵੇਂ ਸੁਰਤ ਲਾ ਕੇ ਉਹਨੂੰ ਲਾਈ ਜਾਵਾਂ। ਤੇ ਉਹਦਾ ਏਡਾ ਵੱਡਾ ਪਟਾਕਾ ਪਿਆ ਨਾ, ਪਤਾ ਨਹੀਂ ਕਿਵੇਂ ਪਟਾਕਾ ਪੈ ਗਿਆ। ਤੇ ਉਦੋਂ ਬਾਅਦ ਮੈਨੂੰ ਡਰ ਲੱਗਣ ਲੱਗ ਗਿਆ। ਤੇ ਮੈਨੂੰ ਪਟਾਕਿਆਂ ਤੋਂ ਬੜਾ ਡਰ ਲੱਗਦਾ। ਵੈਸੇ ਕੋਈ ਡਰਨ ਵਾਲੀ ਤਾਂ ਗੱਲ ਹੁੰਦੀ ਨਹੀਂ, ਪਰ ਪਤਾ ਨਹੀਂ ਕਿਉਂ ਮੇਰੇ ਮਨ 'ਚ ਡਰ ਬੈਠਿਆ ਵਾ, ਤੇ ਮੈਂ ਬੜਾ ਡਰਦੀ ਹਾਂ ਪਟਾਕਿਆਂ ਤੋਂ। ਤੇ ਬਸ ਜੀ ਹੁਣ ਉੱਧਰ ਪਟਾਕੇ ਚਲਾਉਂਦੇ ਆ, ਤੇ ਮੈਂ ਕੰਨਾਂ 'ਚ ਉਂਗਲਾਂ ਦੇਣੀਆਂ, ਤੇ ਚਾਹ ਮੈਂ ਲਾਉਂਗੀ ਟੀਵੀ ਜ਼ੋਰ ਦੀ ਆਵਾਜ਼ ਕਰਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੁਸੀਂ ਸਾਰਿਆਂ ਨੇ ਕਿਵੇਂ ਇੰਜੋਏ ਕੀਤੀ ਦੀਵਾਲੀ, ਕਿਉਂਕਿ ਸਾਲ ਬਾਅਦ ਤਿਉਹਾਰ ਆਉਂਦਾ ਜੀ, ਤੇ ਹਰ ਇੱਕ ਤਿਉਹਾਰ ਸੈਲੀਬ੍ਰੇਟ ਕਰਨਾ ਚਾਹੀਦਾ। ਪਰਮਾਤਮਾ ਇਸੇ ਤਰ੍ਹਾਂ ਆਪਣੇ ਪਰਿਵਾਰਾਂ ਨੂੰ ਹੱਸਦੇ ਖੇਡਦੇ ਰੱਖੇ, ਤੇ ਖੁਸ਼ੀਆਂ ਮਨਾਉਂਦੇ ਰੱਖੀਏ ਆਪਾਂ ਹਰ ਸਾਲ ਜੀ, ਤੇ ਆਪਣੀ ਫੈਮਿਲੀ ਨਾਲ ਸਾਰੇ ਜਾਣੇ ਇਸ ਤਰ੍ਹਾਂ ਤਿਉਹਾਰ ਮਨਾਉਂਦੇ ਰਹੀਏ ਜੀ। ਤੇ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਵੈਰੀ ਵੈਰੀ ਹੈਪੀ ਦੀਵਾਲੀ ਜੀ। ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਦੀਵਾਲੀ ਜਿਹੜੀ ਕਿਸ ਤਰ੍ਹਾਂ ਸੈਲੀਬ੍ਰੇਟ ਕੀਤੀ। ਆਪੀ ਡੱਬਾ ਤਾਂ ਚੜਾਉਂਦਾ ਹੋਇਆ। ਪਾਪਾ ਮੈਂ ਪਿੱਛੇ ਕਿ ਭਾਜੀ ਹੈ ਪੈਸੇ ਨਹੀਂ ਪੈਂਦੇ। ਚਲਾ ਚਲਾ ਕਾਲੇ ਸਿੱਧੀਆਂ ਸਿੱਟੀ ਕਰਕੇ ਕੋਈ ਯਾਰ ਇਹ ਤਾਂ ਛੱਡ ਦੇ। ਹੋਰ ਚਲਾਉਣਾ ਹੈਪੀ ਓਏ ਕੀ ਹੈ? ਇਹ ਤਾਂ ਪੜਾਕਾ ਵੱਡਾ ਲਾ ਇੱਥੇ ਅੱਗੇ ਇੱਥੇ ਛੱਡੀ ਫਿਰ। ਇਹ ਵੱਡਾ ਪੜਾਕਾ ਚਲਾਉਣ ਲੱਗਿਆ ਹੈਪੀ ਸਿੰਘ। ਇਕੱਠੀਆਂ ਕਰ ਲਾ ਬੱਤੀਆਂ।